स्वागत। जिंदगी एक जंग है, इसे जारी रखिए, कोई बोझ ना दिल पे भारी रखिए। नमस्कार, सत श्री अकाल, आदाब जी। प्रोग्राम शुरू हो चुका है नवी उडारी। बिल्कुल नवी उडारी की श्रृंखला दे विच, इस कड़ी दे विच तुहानू पता कि असी कोई ना कोई एक ऐसे शख्स नू तुहाडे रूबरू करदे आ जिहड़ा अपने किसी ना किसी कला नू, आर्ट नू, अपने उस कला के गुण में उभारन की कोशिश कर रहा, समाज के सामने लैके आने की कोशिश कर रहा और जिंदगी तमाम मुश्किलों के बावजूद वो अगे बढ़ता जा रहा। सो अज भी इस कड़ी के साडे नाल मौजूद है एक ऐसी लड़की, एक ऐसी शख्स जिहड़ी आने वाले समय के अगां मल्लां मारनियां चाह रही है। और ये लड़की जिहड़ी है जी बनोड़ पिंड मुल्लांपुर, तहसील मुल्लांपुर ताखा और जिला लुधियाना, तो इत्थे खास तौर पर अज पहुंची है जी। नाम है इन्हां दा वीरपाल कौर, और जिस तरह का नाम उस तरह इन्हां दा काम, मतलब वीरपाल ने पूरी वीरता दे नाल अपनी जिंदगी दीआं तमाम मुश्किलों नूं सामना जिहड़ा उन्हां दा कीता जी। और अज साडे नाल स्टूडियो च मौजूद है वीरपाल जी, स्वागत करते हैं। थैंक यू जी। मैं भी बहुत बहुत शुक्रिया करदा हां जलंधर दूरदर्शन दा, जिन्हां ने मैनूं इत्थे आउण दा मान बख्शिया ते मेरे रूबरू सारे दर्शकां दे मैनूं मरूरबू होण दा मौका दित्ता। क्या बात है, थैंक यू। किस तरह लग रहा अज तुसी दूरदर्शन च आए हो? बहुत एक्साइटेड हो, है ना? इस तो पहला कि मैं सवाल शुरू करा, मैं कहा पहला थोड़ा पुछिए हाल चाल कि मैं लग रहा है। नहीं, बहुत ज़्यादा चंगा लग गया, बहुत ज़्यादा। मैं दस नहीं सकती कि मैनूं कितनी खुशी हो रही है इस वक्त, बहुत ज़्यादा खुशी हो रही है क्योंकि इन्ना मान, इन्नी इज्जत मैनूं दित्ती आ। सो शुक्रिया शब्दों में बयान नहीं कर सकती। वीरपाल जी, जिन्नी खुशी तुहानू हो रही है उन्नी खुशी सानू भी हो रही है कि असी एक ऐसा प्रोग्राम लैके आए जिदे विच असी साडे दर्शकों के रूबरू करते हैं ऐसे किसी शख्स नू। और यकीन मनियो साडे दर्शक भी बहुत खुश होणगे जदों उन्हां नू पता लगता है कि कौन किस तरह किन्नियां दिक्कतां दा सामना करके अगे वधिया। सो ये गल्लां हुण शुरुआत करते हैं। वीरपाल कौर जी कित्थों दी जंपल है और कित्थे रहिंदी है? जी मैं पिंड लखे तो हाँ, जिला लुधियाना। उत्थों दा मेरा जन्म पिंड पनौड़ मुल्लांपुर दाखा, मेरी मैरिज हुई हुई है जी। ठीक है जी। वीरपाल जी, तुसी इस जड़ा इस कला वाल लिखण दी, तुहाडे कोल लिखण दी कला, तुसी बहुत सारियां किताबां भी लिखियां, कवितावां भी लिखियां ने, कहानियां भी लिखदे ने जी, होर भी जिहड़ी जिहड़ी विधा च तुसी लिखदे हो तुहानू पुछांगे। इहदे वल तुहाडा जिहड़ा मुड़ना जिहड़ा होया उह किस तरह होया, लगन किवें लगी जी? काफ़ी साल पहलां जलंधर दूरदर्शन उदो देखते होंगे सके, अंटीने ही होंगे उदो की चैनल होंगे सगा जलंधर दूरदर्शन, वो मैं वेखती होंगी सी। उतो देखे भी लोग इन्ने वधिया मतलब कर रहे ने, है ना, बोल रहे ने, मैंने बहुत चंगा लगता जो मैं देखा। मैं क्या भी बिल्कुल मैं जरूर लिखूंगी, गीत चलते होंगे सी उदो, तो बस उतों ही लगन लगी है मैं जलंधर दूरदर्शन तो। फिर तुम लिखना शुरू करते गीत? बिल्कुल जी। तो जो मैं लिखे ना, वो पहली बार मैं समझ नहीं सी आती भी वह है की चीज़ आ। अच्छा। तो पर मैं सोच रही थी वो कर सकते तो मैं क्यों नहीं कर सकती। मैं बस रोज़ देखनी मतलब जलंधर दूरदर्शन देख के लगी रहना। फिर मैं एक किताब लैके आँगी, वो मतलब शहरो शहरी वो जो किताब लैके आँगी ना, मैं वो पढ़ी तो देखा भी वो अक्षर जोड़ते हैं, तो किमें जोड़ते हैं, मैं बस लगी रही कर। हौली हौली कुछ ना कुछ तो निकल के आता से सुना, पर किसी ने सुन ही नहीं, मेरे तो सिवा कोई नहीं सुनता उन्होंने। फिर मैं कहना बस कल ने बया ना जो कोई भी आता मैं सुना, वाह भी क्या बात है। उदो फिर मैं हौली हौली मेरी लगन लगी बस जी। बड़ी खुशी सानू महसूस हो रही है, वाकई फखर की गल है, माण महसूस होंगे कि साढ़े सदारे करके दूरदर्शन करके साढ़े किसी दर्शक नूं ये लगन लगी और वह दर्शक जिहड़ा हौली हौली जिहड़ा इस चीज़ वल वधदा गया और अज एक नामवर शख्स बनता जा रहा है। किताबां भी उन्होंने लिख चुकिया ने, दो किताबां इन्हां दी आ चुकिया ने। इस तो पहला कि इन्हां दे नाल गलबात की जाए कि कविता लिखी की कहानी लिखी सुनाई जाए, यह कुछ किताबां ने तुहाडियां जिहड़ियां ये प्रकाशित हो चुकिया ने, ये दिखाइए जी। एक तो यह है जी जी जी, और ये बारे सानू कुछ दसो जी, की है जादूगरनी अंबिका का महल की है? हाँ जी, ये जी बाल कहानियां की किताब आ जी। ये बाल कहानियां ने छोटे छोटे बच्चों के वधिया मनोरंजन होगा, इन्होंने देख के सिक्ख्या मिलेगी काफ़ी। और वीरपाल जी, थोड़ी दूसरी किताब है ज्ञान का खजाना, वाकई ये वीरपाल कौर पठल और पिछे थोड़ी फोटो भी बनी हुई है ना? हाँ जी। और पूरी जानकारी ये तुसी अपनी लिखी है, ये केड़ा ज्ञान का खजाना है ऐसा जिहड़ा सानू भी दस दिओ जी? बिल्कुल जी, ये अनपढ़ता लैके जो लोग कहना भी नहीं भी अनपढ़ लोग कुछ नहीं कर सकते, ये एक बीबी आ जी बाद स्टडी करती आपकी कंप्लीट, वह बेटा पढ़ा दस साल का। अच्छा। हाँ जी, पहला वो अनपढ़ होंगी आ, तो जो उन्होंने पता लगता है भी कि वो अगे हाले नहीं पढ़ी, तो फिर बेटा चिट्ठी सी होंगी, चिट्ठियां जो करते ने पढ़ा जाती है कित आण दो गुआ तो, पर नहीं कोई भी नहीं पढ़ के दिता, वह प्यो मर जाता लेडीज़ का। जो पता लगता भी नहीं बी मैं
ਇਸ ਕਾਬਲ ਨਹੀਂ ਹੈਗੀ, ਫਿਰ ਉਹ ਆਪਦੇ ਬੇਟੇ ਨੂੰ ਕਹਿੰਦੀ ਤਾਂ ਬੇਟਾ ਪੜਾਉਂਦਾ ਉਹਨੂੰ। ਫਿਰ ਦੱਸ ਨਹੀਂ, ਆ ਜਿਹੜੀ ਕਿਤਾਬ ਹੈਗੀ ਹੈ ਜੀ, ਇਹ ਜਿਹੜੀ ਜਾਦੂਗਰਨੀ ਅੰਬਿਕਾ ਦਾ ਮਹਿਲ, ਜਾਦੂਗਰਨੀ ਅੰਬਿਕਾ ਦਾ ਮਹਿਲ ਜਿਹੜਾ ਹੈ ਜੀ, ਇਹਦੇ ਵਿੱਚ ਤੁਸੀਂ ਕੀ ਕੰਟੈਂਟ ਲਿਆ ਹੋਇਆ? ਹਾਂਜੀ, ਇਹਦੇ ਵਿੱਚ ਤੁਸੀਂ ਕੀ ਕੰਟੈਂਟ ਲਿਆ, ਇਹਦੇ ਵਿੱਚ ਕੀ ਕਹਾਣੀ ਜਿਹੜੀ ਹੈ, ਇਹ ਇਹ ਬੱਚੇ ਕੌਣ ਨੇ ਪਹਿਲਾਂ ਤਾਂ ਦੱਸੋ। ਇਹ ਮੇਰੇ ਬੇਟੇ ਅਤੇ ਬੇਟੀ ਆ ਜੀ। ਅੱਛਾ, ਹਾਂਜੀ, ਦੋਨੇ ਮੇਰੇ ਬੱਚੇ ਨੇ। ਅੱਛਾ, ਇਹਦੇ ਵਿੱਚ ਜਾਦੂਗਰਨੀ ਅੰਬਿਕਾ ਦਾ ਮਹਿਲ ਹੈ, ਜਿਹਦੇ 'ਚ ਇੱਕ ਜਾਦੂਗਰਨੀ ਹੁੰਦੀ ਆ ਜੋ ਆਮ ਜਨਤਾ ਨੂੰ ਬਹੁਤ ਪਰੇਸ਼ਾਨ ਕਰਦੀ ਆ। ਅੱਛਾ ਜੀ, ਉਹਦੇ ਵਿੱਚ ਇੱਕ ਫਿਰ ਰਾਜਕੁਮਾਰ ਹੁੰਦਾ ਜੋ ਇਹਨਾਂ ਦੀ ਜਾਨ ਬਚਾਉਂਦਾ ਸਾਰਿਆਂ ਦੀ, ਅਤੇ ਉਹ ਉਹਨੂੰ ਖਤਮ ਕਰ ਦਿੰਦਾ। ਵਾਹ, ਮਤਲਬ ਇੱਕ ਪੂਰੀ ਅੱਛੀ ਕਹਾਣੀ ਲਿਖੀ। ਅੱਛਾ, ਤੁਸੀਂ ਕਹਾਣੀਆਂ ਵੀ ਲਿਖਦੀ ਹੋ, ਤੁਸੀਂ ਹੋਰ ਕਿਹੜੀ ਕਿਹੜੀ ਵਿਧਾ ਦੇ ਵਿੱਚ ਹੱਥ ਇਸਤੇਮਾਲ ਕਰਦੇ ਹੋ ਆਪਣਾ ਲਿਖਣੀ ਦਾ? ਜੀ, ਮੈਂ ਗੀਤ ਲਿਖਦੀ ਹਾਂ। ਅੱਛਾ, ਕਵਿਤਾਵਾਂ ਲਿਖਦੀ ਹਾਂ। ਅਤੇ ਇਸ ਤੋਂ ਪਹਿਲਾਂ ਹੁਣ ਮੈਂ ਜ਼ਿਆਦੀਆਂ ਗੱਲਾਂ ਪੁੱਛੀ ਜਾਵਾਂ, ਕਿਉਂ ਨਾ ਕੁਛ ਸਾਹਮਣੇ ਹੋ ਜਾਏ, ਅੱਜ ਦਰਸ਼ਕਾਂ ਦੇ ਸਾਹਮਣੇ ਦੱਸੀਏ, ਜਿਹੜੇ ਤੁਸੀਂ ਗੀਤ ਕਵਿਤਾਵਾਂ ਲਿਖਦੇ ਹੋ, ਕੀ ਸੁਣਾ ਰਹੇ ਸਾਨੂੰ? ਤੁਹਾਡੀ ਪਹਿਲੀ ਰਚਨਾ ਕਿਹੜੀ ਸੀਗੀ? ਪਹਿਲੀ ਰਚਨਾ ਜੀ ਉਹ ਸੁਣਾਉਂਗੀ, ਉਹ ਮੇਰੇ ਨਾਲ ਬਹੁਤ ਜ਼ਿਆਦਾ ਜੁੜੀ ਹੋਈ ਆ। ਅੱਛਾ ਜੀ, ਕੁਛ ਮੇਰੇ ਹਾਲਾਤ ਸੀਗੇ ਮਾੜੇ, ਅਤੇ ਉਹਨਾਂ ਦੇ ਉੱਪਰ ਮੈਂ ਸੁਣਾਉਂਦੀ ਹਾਂ। ਜੀ ਜੀ, ਪਲੀਜ਼। ਸੀ ਵਕਤ ਇਹੋ ਜਿਹਾ ਸਾਡੇ 'ਤੇ, ਘਰ ਰੋਟੀ ਵੀ ਨਾ ਪੱਕਦੀ ਸੀ, ਨਿੱਤ ਪੈਂਦੀ ਮਾਰ ਗਰੀਬੀ ਦੀ, ਸਾਨੂੰ ਕੱਖੋ ਹੌਲਾ ਰੱਖਦੀ ਸੀ, ਕਦੇ ਰੋਟੀ ਦੀ ਥਾਂ ਪਾਣੀ ਪੀ ਕੇ ਅਸੀਂ ਗੁਜ਼ਾਰਾ ਕਰਦੇ ਸੀ, ਨਹੀਂ ਭੁੱਲਣੇ ਦਿਨ ਮਾੜੇ ਅਸੀਂ ਦੀਵੇ ਦੇ ਚਾਨਣੇ ਪੜਦੇ ਸੀ, ਫਟੇ ਪੁਰਾਣੇ ਕੱਪੜੇ ਸੀ ਅਤੇ ਪੈਰਾਂ ਤੋਂ ਵੀ ਨੰਗੇ ਸੀ, ਮਾਂ ਟਾਕੀਆਂ ਲਾ ਕੇ ਸਿਉਂਦੀ ਸੀ ਪਰ ਉਹ ਵੀ ਲੱਗਦੇ ਚੰਗੇ ਸੀ, ਗਰਮੀ ਸਾਨੂੰ ਸਾੜਦੀ ਸੀ ਅਤੇ ਠੰਡ ਵਿੱਚ ਠੁੱਠੁਰ ਕਰਦੇ ਸੀ, ਨਹੀਂ ਭੁੱਲਣੇ ਦਿਨ ਮਾੜੇ ਅਸੀਂ ਦੀਵੇ ਦੇ ਚਾਨਣੇ ਪੜਦੇ ਸੀ। ਜੀ, ਇਹ ਮੇਰੀ ਪਹਿਲੀ ਰਚਨਾ ਸੀ ਜੀ, ਉਹ ਮੇਰੇ ਨਾਲ ਬਹੁਤ ਜੁੜੀ ਹੋਈ ਆ। ਤੁਸੀਂ ਇਹੀ ਗੱਲ ਕਹੀ ਕਿ ਪਹਿਲੀ ਰਚਨਾ ਹੈ ਵੀ ਬੜੀ ਬਹੁਤ ਅੱਛੀ, ਤੁਸੀਂ ਇੱਕ ਗਹਿਰੀ ਰਚਨਾ ਲਿਖੀ ਹੈ ਨਾ, ਦਿਲ ਦੀ ਜਿਹੜੀ ਇੱਕ ਗਹਿਰਾਈ ਨੂੰ ਬਿਆਨ ਕਰਦੀ ਹੈ, ਜਿਹੜੇ ਜਜ਼ਬਾਤ ਉਸ ਟਾਈਮ 'ਤੇ ਮੁਸ਼ਕਲਾਂ ਆਈਆਂ। ਜੀ, ਕੀ ਐਸੀ ਵਜ੍ਹਾ ਸੀ, ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ ਔਰ ਕੀ ਦਿੱਕਤਾਂ ਹੋ ਗਈਆਂ? ਪਰਿਵਾਰ ਦੇ ਵਿੱਚ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਦੀ ਮੰਮਾ ਦਾ ਨਾਮ ਲਊਂਗੀ, ਠੀਕ ਆ, ਅਤੇ ਮੇਰੇ ਫਾਦਰ ਸਾਹਿਬ ਸੀ, ਮੇਰੀਆਂ 4 ਭੈਣਾਂ, ਇੱਕ ਮੇਰਾ ਛੋਟਾ ਜਿਹਾ ਪਿਆਰਾ ਜਿਹਾ ਭਰਾ, ਅਸੀਂ 5 ਭੈਣ ਭਰਾ ਸੀ, ਬਸ ਇਹ ਸੱਤ ਜੀ ਸੀਗੇ। ਪਰ ਉਸ ਵਕਤ ਮੇਰਾ ਹਾਲਾਤਾਂ ਨੇ ਬਿਲਕੁਲ ਸਾਥ ਨਹੀਂ ਦਿੱਤਾ, ਬਹੁਤ ਜ਼ਿਆਦਾ ਮਾੜੇ ਹਾਲਾਤ ਹੋਣ ਕਰਕੇ ਵੀ ਫਿਰ ਮੈਂ ਇਹ ਚੀਜ਼ ਲਿਖੀ ਸੀ ਵੀ ਹੁਣ ਮੈਂ ਅੱਗੇ ਕੁਛ ਕਰਨਾ ਸੀ ਨਾ, ਅਤੇ ਲਿਖੀ। ਮੈਨੂੰ ਲੱਗਦਾ ਕਈ ਵਾਰੀ ਜ਼ਿੰਦਗੀ ਦੇ ਵਿੱਚ ਨਾ, ਇੱਕ ਜਿਹੜਾ ਲੇਖਕ ਹੁੰਦਾ ਨਾ, ਉਹਦੇ ਮਨ ਬਹੁਤ ਭਾਵੁਕ ਹੁੰਦਾ, ਉਹਦਾ ਮਨ ਕਿਤੇ ਨਾ ਕਿਤੇ ਕਈ ਵਾਰੀ ਉਹਨੂੰ ਠੋਕਰ ਲੱਗਦੀ ਹੈ, ਕੋਈ ਨਾ ਕੋਈ ਕਿਸੇ ਵੇਲੇ ਉਹਨੂੰ ਐਸਾ ਆਘਾਤ ਪਹੁੰਚਦਾ, ਕੋਈ ਨਾ ਕੋਈ ਉਹਨੂੰ ਕਿਸੇ ਵੇਲੇ ਸਮਾਜ ਵਿੱਚ ਤੰਗ ਕਰਦਾ, ਕਈ ਵਾਰੀ ਤਾਂ ਆਪਾਂ ਕਹਿੰਦੇ ਨਾ ਕੋਈ ਸਪੋਰਟ ਕਰਦਾ ਸਾਨੂੰ, ਤੁਸੀਂ ਵੱਧਦੇ ਜਾ ਰਹੇ ਹਾਂ, ਕੋਈ ਐਸੀ ਘਟਨਾ ਕਿਸੇ ਚੀਜ਼ ਨੇ ਤੁਹਾਨੂੰ ਤੋੜ ਕੇ ਤਾਂ ਨਹੀਂ ਰੱਖਿਆ? ਔਰ ਇੱਕ ਤੁਸੀਂ ਗੱਲ ਕੀਤੀ ਸੀਗੀ ਕਿ ਤੁਸੀਂ ਇੰਨੇ ਭੈਣ ਭਰਾ ਸੀ ਜੀ, ਸੀ ਮਤਲਬ? ਸੀ ਜੀ, ਸਭ ਤੋਂ ਛੋਟਾ ਜਿਹੜਾ ਮੇਰਾ ਵੀਰਾ ਸੀ, ਸਭ ਤੋਂ ਪਿਆਰਾ, ਉਹ ਇਸ ਦੁਨੀਆਂ ਨੂੰ ਅਲਵਿਦਾ ਕਹਿ ਗਿਆ, ਜੋ ਕਿ ਇੱਕ ਬਹੁਤ ਵਧੀਆ ਲੇਖਕ ਬਣਨਾ ਚਾਹੁੰਦਾ ਸੀ, ਉਹਦੀ ਇੱਛਾ ਸੀ ਕਿ ਮੈਂ ਨਾਮ ਕਮਾਵਾਂ ਆਪਣਾ, ਪਰ ਪਰਮਾਤਮਾ ਨੂੰ ਇਹ ਮਨਜ਼ੂਰ ਨਹੀਂ ਸੀ, ਸ਼ਾਇਦ ਸਾਡੀ ਕਿਸਮਤ ਵਿੱਚ ਵੀ ਨਹੀਂ ਸੀਗਾ ਇਹ, ਹੈ ਨਾ, ਅਤੇ ਉਹ ਇਸ ਦੁਨੀਆਂ ਨੂੰ ਅਲਵਿਦਾ ਕਰਕੇ ਚਲਿਆ ਗਿਆ। ਫਿਰ ਉਹਦਾ ਪ੍ਰੋਮਿਸ ਪੂਰਾ ਕਰਨ ਲਈ ਮੈਂ ਪ੍ਰੋਮਿਸ ਕੀਤਾ ਸੀ ਉਹਨਾਂ ਵੀ ਤੇਰੇ ਜਾਣ ਤੋਂ ਬਾਅਦ ਤੇਰਾ ਸੁਪਨਾ ਮੈਂ ਪੂਰਾ ਕਰੂੰਗੀ। 5 ਸਾਲ ਡਿਪਰੈਸ਼ਨ ਤੋਂ ਵਿੱਚ ਰਹਿਣ ਦੇ ਬਾਅਦ, ਜਿੱਥੇ ਕਿ ਮੈਂ ਬਿਲਕੁਲ ਡੈਡ ਹੋ ਚੁੱਕੀ ਸੀ, ਮੈਨੂੰ ਕੁਛ ਵੀ ਯਾਦ ਨਹੀਂ ਸੀ ਹੈਗਾ, ਵੀ ਕਹਿੰਦਾ ਡਾਕਟਰਾਂ ਨੇ ਵੀ ਕਹਿਤਾ ਸੀ ਵੀ ਨਹੀਂ ਫਰਕ ਪੈ ਰਿਹਾ, ਉਸ ਵਕਤ ਮੈਨੂੰ ਮੇਰੇ ਵੀਰੇ ਦਾ ਯਾਦ ਆਇਆ ਵਾਦਾ ਵੀ ਮੈਂ ਇਹਦਾ ਪੂਰਾ ਕਰਨਾ, ਮੈਂ ਕਿਉਂ ਨਹੀਂ ਉੱਠ ਕਰੀ, ਹੌਲੀ ਹੌਲੀ ਉੱਠਦੀ ਸੀਗੀ, ਬੇਜਾਨ ਸਰੀਰ 'ਚ ਹਿੰਮਤ ਲੈ ਕੇ, ਜਾਨ ਲੈ ਕੇ ਤਾਕਤ, ਫਿਰ ਮੈਂ ਲਿਖਣ ਲੱਗੀ। ਜਦੋਂ ਮੈਂ ਲਿਖਿਆ ਤਾਂ ਚਲੋ ਪਰਮਾਤਮਾ ਦੀ ਮਿਹਰ ਵੀ ਹੋਈ, ਅੱਜ ਰਹਿਮਤ ਅੱਜ ਤੁਹਾਡੇ ਸਾਹਮਣੇ ਆ ਹੋਈ, ਤਾਂ ਬਸ ਲਿਖਣ ਲੱਗ ਗਈ। ਮੈਂ ਕਿਹਾ ਚੱਲ ਵੀਰੇ ਹੁਣ ਮੈਂ ਤੈਨੂੰ ਨਾਲ ਲੈ ਕੇ ਚੱਲਦੀ ਹਾਂ, ਖਬਰਾਂ ਤੇਰੀ ਵਜ੍ਹਾ ਨਾਲ ਮੇਰੇ ਨਾਂ ਚਮਕਣਾ ਹੋਵੇ ਜੀ। ਉਹਦੇ ਨਾਂ ਨੂੰ ਚਮਕਾਉਣ ਲਈ ਸਰ ਮੈਂ ਬਹੁਤ ਜ਼ਿਆਦਾ ਮਿਹਨਤ ਕਰੂੰਗੀ, ਹਜੇ ਮੇਰਾ ਮਤਲਬ ਮੰਜ਼ਿਲ ਮੈਂ ਤੁਰੀ ਵੀ ਨਹੀਂ ਹੈਗੀ, ਸਟਾਰਟਿੰਗ ਵੀ ਨਹੀਂ ਕੀਤੀ ਹੈਗੀ ਹਜੇ ਤਾਂ ਮੈਂ ਜੀ, ਸਟਾਰਟਿੰਗ ਵੀ ਨਹੀਂ ਕੀਤੀ, ਹਜੇ ਜੋ ਸਟਾਰਟਿੰਗ ਹੋਣੀ ਆ ਉਦੋਂ ਮਤਲਬ ਕੁਛ ਪਤਾ ਲੱਗੂ ਵੀ ਹਾਂ ਸਟਾਰਟਿੰਗ ਹੋ ਗਈ। ਵੀ ਤੁਹਾਡੀਆਂ ਭਾਵੁਕ ਗੱਲਾਂ ਜਿਹੜੀਆਂ ਨੇ ਤੁਹਾਡੀ ਅੱਖਾਂ ਬਿਆਨ ਕਰਨ ਲੱਗ ਪਈਆਂ ਸੀਗੀਆਂ, ਔਰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਕਹਿੰਦੇ ਨਾ, ਮੈਂ ਸ਼ੁਰੂਆਤ ਵੀ ਇਹ ਕੀਤੀ ਸੀ ਕਿ ਕੋਈ ਬੋਝ ਨਾ ਦਿਲ 'ਤੇ ਭਾਰੀ ਰੱਖੀਏ, ਜ਼ਿੰਦਗੀ ਇੱਕ ਜੰਗ ਹੈ ਇਸੇ ਜਾਰੀ ਰੱਖੀਏ, ਸੋ ਇੱਕ ਜੰਗ ਹੈ ਇਹਨੂੰ ਜਾਰੀ ਰੱਖਣਾ ਪੈਣਾ। ਪਰ ਤੁਸੀਂ ਜਿਸ ਤਰ੍ਹਾਂ ਉਸ ਘਟਨਾ ਤੋਂ ਬਾਅਦ ਹੈ ਨਾ ਆਪਣੇ ਆਪ ਨੂੰ ਸੰਭਾਲਿਆ, ਔਰ ਅੱਜ ਕਿਸੇ ਹੋਰ ਦੀਆਂ ਵੇਖੀਆਂ ਅੱਖਾਂ ਦਾ ਸੁਪਨਾ ਜਿਹੜਾ ਉਹ ਤੁਸੀਂ ਪੂਰਾ ਕਰ ਰਹੇ ਹੋ ਆਪਣੀ ਅੱਖਾਂ 'ਚ ਸਜਾ ਕੇ, ਬੜਾ ਅੱਛਾ ਲੱਗਦਾ। ਰਚਨਾਵਾਂ ਦੇ ਉੱਤੇ ਆ ਜਾਂਦੇ, ਹੁਣ ਤੁਸੀਂ ਗੀਤ ਲਿਖੇ ਅਤੇ ਕਿਸ ਕਿਸ ਵਿਸ਼ੇ 'ਤੇ ਲਿਖਦੇ ਹੋ, ਤੁਹਾਡਾ ਸਬਜੈਕਟ ਕੀ ਹੁੰਦਾ, ਸਮਾਜ ਨੂੰ ਲੈ ਕੇ ਹੁੰਦਾ ਹੈ ਕਿ ਕੋਈ ਪਿਆਰ ਮੁਹੱਬਤ ਨੂੰ ਲੈ ਕੇ ਹੁੰਦਾ ਹੈ? ਦੇਖੋ ਜੀ, ਲੇਖਕ ਜਿਹੜਾ ਹੁੰਦਾ ਉਹਦੀ ਸੋਚ ਆਪਣੇ ਲਈ ਨਹੀਂ ਹੁੰਦੀ, ਸਾਰੇ ਲਈ ਹੁੰਦੀ, ਹਰ ਇੱਕ ਚੀਜ਼ ਲਿਖ ਸਕਦਾ ਲੇਖਕ, ਠੀਕ ਹੈ, ਔਰ ਮੈਂ ਸਮਾਜ ਲਈ ਵੀ ਲਿਖਦੀ ਹਾਂ, ਪਿਆਰ ਮੁਹੱਬਤ ਲਈ ਵੀ ਲਿਖਦੀ ਹਾਂ। ਕਈ ਲੋਕ ਕਹਿੰਦੇ ਨੇ ਵੀ ਵੀਰਪਲ ਇਹ ਕੀ ਲਿਖਦੀ ਆ, ਪਿਆਰ ਮੁਹੱਬਤ ਵਾਲੀਆਂ ਗੱਲਾਂ, ਅਰੇ ਦੂਸਰਿਆਂ ਦੀ ਸਮਝ ਵੀ ਤਾਂ ਸਾਨੂੰ ਹੋਣੀ ਚਾਹੀਦੀ ਆ, ਉਹਨਾਂ ਦੀ ਭਾਵਨਾ ਵੀ ਅਸੀਂ ਸਮਝਣੀ ਆ ਨਾ। ਬਿਲਕੁਲ, ਜਿੱਥੇ ਫਿਰ ਇੱਕ ਐਸਾ ਜਿਹੜਾ ਇਹ ਤੁਹਾਡਾ ਇੱਕ ਆਰਟੀਕਲ ਅਸੀਂ ਦੇਖ ਰਹੇ ਹਾਂ ਤੇ ਕੀ ਹੈ, ਲੋਪ ਹੋ ਰਹੀ ਪੰਜਾਬੀ ਭਾਸ਼ਾ ਨੂੰ ਬਚਾਉਣਾ ਸਮੇਂ ਦੀ ਮੁੱਖ ਲੋੜ ਹੈ ਜੀ, ਇਹ ਦੇਸ਼ ਭਾਵ ਵਿੱਚ
ਛਪਿਆ ਸੀ। ਅੱਛਾ ਇਹ ਤੁਸੀਂ ਲਿਖਿਆ ਸੀਗਾ ਜੀ? ਹਾਂਜੀ ਤੁਸੀਂ ਲਿਖਿਆ ਸੀ? ਨਹੀਂ ਇਹ 'ਚ ਰਚਨਾ ਸੀ। ਰਚਨਾ ਸੀ ਤੁਹਾਡੀ ਇਹਦੇ 'ਚ? ਅਤੇ ਰਚਨਾਵਾਂ ਤੋਂ ਤਿਆਰ ਜੀ, ਹੁਣ ਕੋਈ ਨਾ ਕੋਈ ਰਚਨਾ ਸਾਨੂੰ ਸੁਣਾ ਦਿਓ। ਕਿਹੜੀ ਸੁਣਾ ਰਹੇ? ਪਿਆਰ ਮੁਹੱਬਤ ਦੇ ਉੱਤੇ ਜਾਂ? ਬਾਕੀ ਤੁਹਾਡੀ ਗੱਲ ਬੜੀ ਸਹੀ ਨਾ ਕਿ ਜ਼ਰੂਰੀ ਨਹੀਂ ਹੈ, ਕਹਿੰਦੇ ਨਾ ਬੰਦੇ ਨੇ ਖੁਦ ਵਿਆਹ ਨਹੀਂ ਕਰਾਇਆ ਫਿਰ ਕਿ ਹੋਇਆ ਦੂਸਰੇ ਦੀ ਜੰਜ ਦੇ ਵਿੱਚ ਤਾਂ ਨੱਚਿਆ ਹੁੰਦਾ। ਉਹ ਗੱਲ ਕਿ ਆਪਣੇ ਆਪ ਨੂੰ ਲੇਖਕ ਹਰ ਇੱਕ ਸਿਚੁਏਸ਼ਨ 'ਚ ਢਾਲ ਕੇ ਲਿਖਦਾ ਹੈ, ਪਰ ਸਮਾਜ ਕਈ ਵਾਰੀ ਸਮਝਦੇ ਨੇ, ਸੋਚਦਾ ਪਤਾ ਨਹੀਂ ਪਿਆਰ ਮੁਹੱਬਤ ਲਿਖ ਰਿਹਾ ਖਰੇ ਉਸ ਚੀਜ਼ ਜੀ। ਮੈਨੂੰ ਫੇਸਬੁੱਕ 'ਤੇ ਜਦੋਂ ਮੈਂ ਲਿਖਦੀ ਹਾਂ, ਮੈਨੂੰ ਕਹਿਣਗੇ ਵੀ ਬੀਰਪਾਲ ਜੀ ਇਸ਼ਕ ਤੋਂ ਬਚ ਕੇ ਰਹੋ। ਇਸ਼ਕ ਤਾਂ ਮੈਂ ਕੀ ਕਰਾਂ, ਮੈਨੂੰ ਕਿਤਾਬਾਂ ਨਾਲ ਇਸ਼ਕ ਹੈ, ਮੈਨੂੰ ਹੋਰ ਕਿਸੇ ਚੀਜ਼ ਨਾਲ ਇਸ਼ਕ ਨਹੀਂ ਹੈਗਾ, ਕਿਤਾਬਾਂ ਨਾਲ ਪੜ੍ਹਦੀ ਹਾਂ ਬਸ, ਇਹਦੇ ਨਾਲ ਇਸ਼ਕ ਆ। ਸੁਣਾ ਦਿਓ ਫਿਰ ਸਾਨੂੰ ਵੀ ਕੋਈ ਆਪਣੀ ਰਚਨਾ। ਅੱਜ ਤਾਂ ਜੀ ਮੈਂ ਹੁਣ ਤੁਹਾਨੂੰ ਚਲਾਉਣੀ ਆ ਵੀ ਸਮਾਜ ਦੇ ਤੁੱਕਾ ਲਾਉਣ ਵਾਲੀ ਗੱਲ ਹੈ ਨਾ, ਕਿ ਮੈਂ ਲੱਗਦਾ ਤਾਂ ਬਸ ਇਹਦਾ ਲਾਸਟ ਵਿੱਚ ਸਿੱਟਾ ਕੀ ਹੁੰਦਾ ਬਸ ਦੱਸਦੀ ਹਾਂ ਇਹਦੀ। ਚੋਰੀ ਜਾਰੀ ਰਿਸ਼ਵਤ ਖੋਰੀ ਸਭ ਦੀ ਚੱਲਦੀ ਠੱਗੀ ਠੋਰੀ, ਓਏ ਸੱਚ ਦਾ ਬਸ ਢੰਡੋਰਾ ਕੁੱਟਦੇ ਅੰਦਰ ਵੜ ਕੇ ਸਾਰੀ ਲੁੱਟਦੇ। ਅੱਛਾ ਤੂੰ ਵੀ ਚੱਲਿਆ ਅੰਦਰ ਵੜ ਕੇ, ਦੁੱਧ ਮਲਾਈਆਂ ਖਾ ਲੇ, ਜਿੱਥੇ ਚੱਲਦਾ ਤੀਰ ਚਲਾ ਲੇ, ਜਿੱਥੇ ਲੱਗਦਾ ਹੀ ਤੁੱਕਾ ਲਾ ਲੇ। ਸਾਧ ਬੂਬ ਨੇ ਵੀ ਤਾਂ ਲੁੱਟਦੇ ਗਿੱਟਿਆਂ ਤਿੱਕਰ ਪਾ ਕੇ ਚੋਲੇ, ਓਏ ਭੱਡਾਂ ਵਾਂਗੂ ਉੱਨ ਲਹਾਉਂਦੇ ਦੇਸ਼ ਮੇਰੇ ਦੇ ਲੋਕੀ ਭੋਲੇ, ਤੂੰ ਫਿਰ ਪਿੱਛੇ ਕਾਹਤੋਂ ਰਹਿਣਾ, ਤੂੰ ਵੀ ਚੋਲਾ ਪਾ ਲੇ, ਜਿੱਥੇ ਚੱਲਦਾ ਤੀਰ ਚਲਾ ਲੇ, ਜਿੱਥੇ ਲੱਗਦੀ ਤੁੱਕਾ ਲਾ ਲੇ। ਥੱਲਿਓ ਲੈ ਕੇ ਉੱਪਰ ਤਿੱਕਰ ਡਾਢੀ ਲੁੱਟ ਮਚਾਈ ਜਾਂਦੇ, ਵੇਖਣ ਨੂੰ ਨੇ ਮੋਮੋ ਠੱਗਣੇ ਜੀ ਜੀ ਕਰਕੇ ਖਾਏ ਜਾਂਦੇ, ਤੂੰ ਘਾਟੇ ਵਿੱਚ ਕਾਹਤੋਂ ਫਿਰਦਾ, ਤੂੰ ਵੀ ਨਫ਼ਾ ਕਮਾ ਲੇ, ਜਿੱਥੇ ਚੱਲਦਾ ਤੀਰ ਚਲਾ ਲੇ, ਜਿੱਥੇ ਲੱਗਦੇ ਤੁੱਕਾ ਲਾ ਲੇ। ਇੱਕ ਗੱਲ ਮੇਰੀ ਪੱਲੇ ਬੰਨ ਲਈ, ਚੰਗੇ ਕੰਮ ਕਰੇ ਸੋ ਬੰਦਾ, ਜੱਗ ਸੀ ਜੋ ਨਜ਼ਰੀ ਆਵੇ, ਇਹ ਸਾਰਾ ਝੂਠ ਪਲੰਦਾ। ਦੁਨੀਆਂ ਵਸਨੀ ਆਉਣੀ ਤੇਰੇ, ਦੁਨੀਆਂ ਵਸਨੀ ਆਉਣੀ ਖੁਦ ਨੂੰ ਬੀਰਪਾਲ, ਸਮਝਾ ਲੇ, ਜਿੱਥੇ ਚੱਲਦਾ ਤੀਰ ਚਲਾ ਲੇ, ਜਿੱਥੇ ਲੱਗਦੇ ਤੁੱਕਾ ਲਾ ਲੇ। ਤੁੱਕੇ ਲਾਉਣ ਵਾਲੀ ਗੱਲ ਆ, ਤੇ ਲਾਸਟ ਵਿੱਚ ਜਿਹੜਾ ਸਿੱਟਾ ਉਹ ਵੀ ਹਨਾ ਦਿੱਤਾ ਗਿਆ। ਅੱਛਾ ਵੈਸੇ ਇਹ ਤੁਸੀਂ ਮਤਲਬ ਕਿਨੂੰ ਮੈਨੂੰ ਕਹਿ ਰਹੇ ਸੀ ਕਿ ਲਾ ਲੈ ਤੁੱਕੇ ਲਾ ਲੈਣਾ? ਨਹੀਂ ਜੀ, ਕਦੀ ਕਦੀ ਮੇਰੇ ਤੁੱਕੇ ਲੱਗ ਵੀ ਜਾਂਦੇ ਨੇ। ਲੱਗਣੇ ਚਾਹੀਦੇ ਆ ਜੀ, ਮੇਰੇ ਵੀ ਕਦੇ ਲੱਗ ਜਾਂਦੇ ਨੇ। ਠੀਕ ਹੈ ਜੀ। ਆ ਦੇਖਿਆ ਹੁਣ ਹੌਲੀ ਹੌਲੀ ਜਿਸ ਤਰ੍ਹਾਂ ਰਵਾਂ ਹੁੰਦੇ ਜਾ ਰਹੇ ਹੋ ਅਤੇ ਰਵਾਨਗੀ ਆ ਗਈ ਹੈ, ਅਤੇ ਹੁਣ ਇਸ ਮਾਹੌਲ ਨੂੰ ਮੇਰੇ ਹਿਸਾਬ ਨਾਲ ਬਰਕਰਾਰ ਰੱਖੀਏ, ਅਤੇ ਹੋਰ ਮੈਂ ਗੱਲ ਕਰਾਂ ਇਸ ਤੋਂ ਪਹਿਲਾਂ ਆਪਾਂ ਅੱਗੇ ਚੱਲੀਏ, ਅਤੇ ਕੋਈ ਨਾ ਕੋਈ ਗੀਤ ਰਚਨਾ ਹੋਰ ਸੁਣਾ ਦਿਓ ਸਾਨੂੰ। ਬਸ ਬਿਲਕੁਲ ਜੀ, ਹਾਲੇ ਮੈਂ ਕਹਾਣੀਆਂ ਵੀ ਸੁਣੀਆਂ ਜੀ, ਜ਼ਰੂਰ ਸੁਣਾਂਗੀ ਜੀ। ਇਹ ਆਪਾਂ ਧੀਆਂ 'ਤੇ ਸੁਣਾਉਣੀਆਂ ਜੀ। ਅੱਜ ਕੱਲ੍ਹ ਲੋਕ ਕੁੱਖਾਂ ਦੇ ਵਿੱਚ ਜਿਹੜੀਆਂ ਕੁੜੀਆਂ ਮਾਰਦੇ ਨੇ, ਠੀਕ ਆ, ਇਹ ਰਚਨਾ ਤਾਂ ਬਹੁਤ ਲੰਬੀ ਆ, ਪਰ ਮੈਂ ਤੁਹਾਨੂੰ ਜਿੰਨੀ ਕੁ ਹੁੰਦੀ ਸੁਣਾਉਣੀ ਆ। ਕੁੱਖਾਂ ਵਿੱਚ ਤਾਂ ਧੀਆਂ ਮਾਰੋ, ਕੁੱਖਾਂ ਵਿੱਚ ਨਾ ਮਾਰੋ ਧੀਆਂ, ਦਿੰਦੀਆਂ ਅਦਰ ਸਾਰੇ ਜੀਆਂ, ਫੁੱਲਾਂ ਵਰਗੀਆਂ ਸੋਹਲ ਜਿੰਦੜੀਆਂ, ਪੱਥਰ ਸਮਝ ਕੇ ਨਾ ਫਟਕਾਰੋ, ਓਏ ਹੱਥ ਜੋੜ ਕੇ ਕਰਾ ਬੇਨਤੀ, ਕੁੱਖਾਂ ਵਿੱਚ ਧੀਆਂ ਨਾ ਮਾਰੋ। ਕਲਪਨਾ ਚਾਵਲਾ ਮਦਰ ਟਰੇਸਾ, ਬੰਗੂ ਇਹ ਵੀ ਨਾ ਚਮਕਾਵਨ, ਜੰਮਦੇ ਪੁੱਤਰ ਵੰਡਣ ਜ਼ਮੀਨਾਂ, ਧੀਆਂ ਦੁੱਖ ਤੇ ਦਰਦ ਵੰਡਾਵਨ, ਸੋਲਾਂ ਵਾਂਗੂ ਫੇਰ ਵਿੱਚ ਉੱਭਦੀਆਂ, ਕੁਝ ਤਾਂ ਬਹਿ ਕੇ ਸੋਚ ਵਿਚਾਰੋ, ਹੱਥ ਜੋੜ ਕੇ ਕਰਾ ਬੇਨਤੀ, ਕੁੱਖਾਂ ਵਿੱਚ ਧੀਆਂ ਨਾ ਮਾਰੋ। ਧੀ ਜੰਮਦੀ ਤਾਂ ਹੌਂਕਾ ਭਰਦੇ, ਕਾਹਤੋਂ ਕਿਸਮਤ ਕੋਸਣ ਲੱਗਦੇ, ਜੱਗ ਜਨਨੀ ਅਖਵਾਵਣ ਵਾਲੀ ਕਿਉਂ ਅੱਖਾਂ ਵਿੱਚ ਰੜ ਕੇ ਸਭਦੇ, ਡਾਢੇ ਹੁੰਦੇ ਲੇਖ ਧੀਆਂ ਦੇ, ਇਹਨਾਂ ਤੋਂ ਖੁਸ਼ੀਆਂ ਹੱਸ ਕੇ ਵਾਰੋ, ਹੱਥ ਜੋੜ ਕੇ ਕਰਾ ਬੇਨਤੀ, ਕੁੱਖਾਂ ਵਿੱਚ ਧੀਆਂ ਨਾ ਮਾਰੋ। ਬਹੁਤ ਖੂਬ, ਵਾਕਈ ਬਹੁਤ ਸੋਹਣੀ ਰਚਨਾ ਤੁਸੀਂ ਕੀਤੀ, ਔਰ ਤੁਸੀਂ ਕੁੱਖਾਂ 'ਤੇ, ਫੀਮੇਲ ਫੋਟੋਸਾਈਜ 'ਤੇ, ਭਰੂਣ ਹੱਤਿਆ 'ਤੇ ਜਿਹੜੀ ਨਾਲ ਗੱਲ ਹੋ ਜਾਂਦੀ ਹੈ, ਧੀਆਂ ਮਾਰਨ 'ਤੇ ਵੀ ਹੋ ਜਾਂਦੀ, ਉਹਦੇ 'ਤੇ ਤੁਹਾਡੀ ਇੱਕ ਕਹਾਣੀ ਵੀ ਹੈ, ਹੈ ਨਾ? ਹਾਂਜੀ ਬਿਲਕੁਲ, ਇੱਕ ਛੋਟੀ ਜਿਹੀ ਬਸ, ਬਾਹਲੀ ਲੰਬੀ ਨਹੀਂ ਹੈਗੀ, ਸੁਣਾਓ। ਦੋ ਚਾਰ ਲਾਈਨਾਂ ਦੀ ਹੈ। ਅੱਛਾ ਜੀ। ਇੱਕ ਮੁੰਡਾ ਹੁੰਦਾ ਹੈ ਕਿਸੇ ਦੇ ਘਰੇ, ਉਹ ਕੁੜੀ ਕਹਿੰਦੀ ਆ ਵੀ ਵੀਰੇ ਵਿਆਹ ਵੂ ਕਰਵਾ ਲਾ ਹੁਣ, ਅਤੇ ਇੰਨਾ ਚਿਰ ਹੋ ਗਿਆ ਤੇਰੀ ਮਤਲਬ ਵਿਆਹ ਦੀ ਉਮਰ ਨਿਕਲ ਗਈ, ਕਿਸੇ ਨੇ ਕੁੜੀ ਨੇ ਮਤਲਬ ਦੇਣੀ ਨਹੀਂ ਤੈਨੂੰ, ਆਪਣੀਆਂ ਹੱਥ ਨਹੀਂ ਫੜਾਉਣਾ। ਉਹ ਕਹਿੰਦਾ ਪਰ ਮੈਂ ਕੀ ਨਾ ਕਰਵਾਵਾਂ, ਜਿਹੜੀ ਮੇਰੇ ਵਾਲੀ ਸੀ ਉਹ ਤਾਂ ਭਰੂਣ ਹੱਤਿਆ 'ਚ ਮਾਰੀ ਗਈ ਜੀ। ਸੋ ਸੋਚ ਲਓ ਵੀ ਤੁਸੀਂ ਆਪਦੇ ਬੱਚਿਆਂ ਨੂੰ ਵਿਆਹੁਣਾ ਏ, ਕੀ ਕਰਨਾ ਏ, ਹੁਣ ਪੁੱਤਾਂ ਲਈ ਨੱਕ ਰਗੜਦੇ ਆਪਾਂ, ਫਿਰ ਆਪਾਂ ਧੀਆਂ ਲਈ ਰਗੜਿਆ ਕਰਾਂਗੇ, ਅਤੇ ਉਦੋਂ ਰੱਬ ਨੇ ਦੇਣੀ ਨਹੀਂ, ਸੁਣਨੀ ਨਹੀਂ ਹੈਗੀ, ਹੈ ਨਾ? ਸੋ ਆਪਾਂ ਸੋਚਣਾ ਚਾਹੀਦਾ ਵੀ ਛੜਿਆਂ ਦੀ ਕਤਾਰ ਵਿੱਚ ਜਿਹੜੇ ਆਪਣੇ ਮੁੰਡੇ ਖੜ੍ਹੇ ਕਰਦੇ ਹਾਂ, ਕਿ ਵਿਆਹੁਣੇ ਅੱਗੇ ਆਪਣਾ ਦੌੜਨਾ, ਹੈ ਨਾ? ਬਿਲਕੁਲ ਬਿਲਕੁਲ। ਔਰ ਵਾਕਈ ਕੋਈ ਵੀ ਕੰਮ ਕਰਨਾ ਹੋਵੇ ਉਹਦੇ ਲਈ ਮਜ਼ਬੂਤ ਇਰਾਦਾ ਹੋਣਾ ਬੇਹੱਦ ਜ਼ਰੂਰੀ ਹੈ, ਔਰ ਤੁਸੀਂ ਹੁਣ ਜਿਸ ਤਰ੍ਹਾਂ ਕਿਤਾਬਾਂ ਲਿਖਦੇ ਹੋ, ਇਹ ਕਿਤਾਬਾਂ ਦੇ ਲਈ ਜਿਸ ਤਰ੍ਹਾਂ ਜ਼ਰੂਰਤ ਪੈਂਦੀ ਪੈਸੇ ਦੀ, ਕਿਉਂਕਿ ਤੁਸੀਂ ਆਰਥਿਕ ਤੌਰ 'ਤੇ ਵੀ ਤੁਸੀਂ ਦੱਸਿਆ ਵੀ ਤੁਹਾਨੂੰ ਕਈ ਵਾਰੀ ਔਰ ਕਈ ਵਾਰੀ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ ਜੀ, ਫਿਰ ਇਹ ਕਿਤਾਬਾਂ ਛਪਣੀਆਂ ਕਿਸ ਤਰ੍ਹਾਂ ਸੰਭਵ ਹੋਈਆਂ ਜੀ? ਇਹ ਜੀ ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਥੈਂਕ ਯੂ ਕਰੂੰਗੀ, ਕਿਉਂ ਕਿਉਂਕਿ ਉਹਨੇ ਮੈਨੂੰ ਰਾਹ ਦਿਖਾਇਆ, ਉਹ ਸ਼ਖਸ, ਉਹ ਫਰਿਸ਼ਤਾ ਮੈਨੂੰ ਦਿਖਾਇਆ ਜਿਹਦੇ ਨਾਲ ਮਤਲਬ ਉਹਦੀ ਟਾਈਮ ਦੇ ਨਾਲ ਮੈਨੂੰ ਮਿਲੀ, ਹੈ ਨਾ? ਇੱਕ NRI ਆ ਜੀ, ਉਹਦਾ ਨਾਮ ਦੀਪ ਜੀ ਆ, ਅਤੇ ਉਹਨਾਂ ਨੇ ਮੇਰੀ ਬਹੁਤ ਫੁੱਲ ਸਪੋਰਟ ਕੀਤੀ ਜਿੰਨੀ ਉਹਨਾਂ ਤੋਂ ਹੋ ਚੁੱਕੀ ਸੀ, ਅਤੇ ਅੱਜ ਵੀ ਉਹ ਮੇਰੀ ਸਪੋਰਟ ਕਰ ਰਹੇ ਨੇ, ਠੀਕ ਹੈ? ਅਤੇ ਉਹਨਾਂ ਦੀ ਹੈਲਪ ਦੇ ਨਾਲ ਆਪਾਂ ਇਹ ਕਿਤਾਬਾਂ ਛਪਾਈਆਂ ਸੀਗੀਆਂ ਜੀ। ਅਤੇ ਪਰਿਵਾਰ ਦੇ ਵਿੱਚ ਹੁਣ ਕੌਣ ਕੌਣ ਕੀ ਕਰ ਰਿਹਾ? ਮੇਰੇ ਸਹੁਰੇ ਪਰਿਵਾਰ ਵਿੱਚ ਜੀ ਮੇਰੇ ਹਸਬੈਂਡ ਨੇ, ਮੇਰੇ ਜੇਠ ਜੀ ਮਨਜੀਤ ਜੀ, ਦੋ ਮੇਰੇ ਬੱਚੇ,
जी अच्छा और मैं एक गल फिर आ गई ना कि मजबूत इरादा होना चाहिए, तुहाडा इरादा वाकई बहुत मजबूत है और तुसी इस मजबूती नू हाले तक कायम रखिया और उहदे ते तुसी एक कहानी भी लिख दित्ती मजबूत इरादा जी। तो मजबूती सामने आ जाए। मजबूत इरादे की कहानी जी ये सी कि एक छोटा जिहा बच्चा होंदा जो मेरे वांगू पढ़ना लिखना चाहुंदा ना, पढ़ के कुछ बनना चाहुंदा, पर कि पढ़े किवें, पैसा नहीं हैगा कोले, हालात बहुत ज़्यादा माड़े आ, घरे माँ बीमार आ ते पिता मजदूरी करता है, पढ़ा नहीं सकते क्योंकि 10वीं तक तो आप पढ़ सकते हैं, उस तो बाद नहीं, उस बाद तो फीस लगती है। जो वो सोचता भी नहीं मैं नहीं कुछ करना, मैं फिर वो मतलब मजदूरी कर लग जाता, गुलक दे विच पैसे जमा करता, जो गुलक भर जाती है पैसे तोड़ के आदि फीस पढ़ा, तो सो अगे वो पढ़ के एक अफसर बन जाता है, ठीक है, अफसर बन के फिर दिखाता भी बाकी मेरा इरादा मजबूर सी, तो आदि जी माँ एक वधिया आलीशान कहा घर लैके दिता है, तो उतो मजबूत इरादा पता लगता है कि अपने माँ प्यो स्वर्ग दिखा दिता उन्हें जी। बहुत खूब। कोई होर रचना भी तुसी सानू सुनाना चाहोगे, जिस तरह कोई चोरी चारी वाली यारी वाली कुछ इस तरह की सी तुहाडे लिखे? एक मैं जी हुण तुहानू आउंदे ते सुनाऊंगी रचना। तुसी गीत भी लिखदे हो ना जी? मैं आपां अजकल कुड़ियां नूं जो हालात आ ओह सुनाऊंगी, ठीक है। इहदा नां संस्कार आ गीत दा। दुध दा अवाल है जवानी छिंदीए, रख लै जवानी नूं बचा के जग तों, अखा गड्डी खड़े ने शिकारी मोड़ ते, रखी इज्जत बचा के लंडुआं दे बग तों। गा के भी सुना दो गीत, है थोड़ा गान दे मैनू सुना दो, कोई गल नहीं कोशिश ते करो जी। दुध दा अवाल आ जवानी छिंदीए, रख ले जवानी नूं बचा के जग तों, अखां गड्डी खड़े ने शिकारी मोड़ ते, रखी इज्जत बचा के लंडुआं दे बग तों, मिट्टी च मिलाना दई ना छिंदिए, मिट्टी च मिलाना दई ना छिंदिए, देवी इज्जत चुराहे ना खिलारनी, मापियां दे मुंह ते काले खिना तोपदी, मन्नियां तो हो गई मुटियारनी, रखी पल्ली रखी चुन्नी दे पल्ले नाल नाल बन्न संस्कार सारे, रखी चुन्नी सॉरी नहीं कोई गल नहीं कोई गल नहीं, असीं पर तुहाडी भावना समझ के बहुत अच्छे, उन्होंने तुसीं अपना इज्जत जिहड़ी माँ प्यो दी उन्होंने कायम रखने लई बहुत अच्छी प्रेरणा दित्ती है। अज्ज समाज दे विच बहुत सारियां कुरीतियां आ चुकियां ना, कितें ना कितें दिक्कतां आ चुकियां, नशे दी भी दिक्कतां आईयां होईयां ने समाज दे विच, कुछ लोकां दे विच चीज़ां ने, उहदे उत्ते भी लिखिया जी। गा के नहीं सुनाऊंगी, बोल के मैं तो कहना गा के सुनाओ, कोशिश करो। नहीं जी प्रॉब्लम हो जाती है, कोशिश करने वाले की कभी हार नहीं होती, थोड़ा जिहा समय उहदे विच सुना दिओ गा के जी, जिन्ना कु गा के सुना सकदे बाकी पढ़ के सही जी जी जी। चीनी बंगू चिट्टा शरेआम विकदा, पिंड शहर कस्बे तमाम विकदा, पिंड शहर कस्बे तमाम विकदा, मामा कोल पुत्तरां दा मुल पुछियो, किन्ने सीवे बलदे ने कुल पुछियो, बुढ़े बाप कोल सीवियां च खड़ के, किवें चक्किया ए अर्थी दा भार पुछियो, दुख उन्हां मापियां तो पुछियो जरूर, जिहदी धी रंडी होई मुटियार पुछियो, दुख उन्हां मापियां तो पुछियो जरूर, जिहदी धी रंडी होई मुटियार पुछियो, विधवा बेचारियां तो दुख पुछियो, जिन्ना प्यार हजे पति दा हंडाया नहीं, ਉਜੜਿਆ ਕੀਦੀ ਮੰਗਦਾ ਸੰਧੂਰ, ਉਜੜਿਆ ਕੀਦੀ ਮੰਗਦਾ ਸੰਧੂਰ, ਉਹ ਕਿਹੜਾ ਜਿਹਨੇ ਉਹਨਾਂ ਨੂੰ ਸਤਾਇਆ ਨੀ, ਤਾਨਿਆਂ ਦੇ ਨਾਲ ਭਰੀ ਫਿਰਦੀਆਂ ਚੋਲੀ, ਕਿੰਨੇ ਟੁੱਟੇ ਗਏ ਉਹਨਾਂ ਤੇ ਪਹਾੜ ਪੁੱਛਿਓ। ਬਹੁਤ ਖੂਬ ਜੀ, ਔਰ ਤੁਹਾਡੇ ਦਿਲ ਦੇ ਜਜ਼ਬਾਤ ਜਿਹੜੇ ਸੀ ਉਹ ਮੈਂ ਦੇਖ ਰਿਹਾ ਸੀ ਤੁਹਾਡੇ ਨਾਲ ਦੀ ਨਾਲ ਜ਼ੁਬਾਨ 'ਤੇ ਵੀ ਹਾਵੀ ਹੋ ਰਹੇ ਸੀ, ਪਰ ਅੱਜ ਤੁਸੀਂ ਸਟੂਡੀਓ ਦੇ ਵਿੱਚ ਆਏ, ਅਸੀਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੀ ਜਿਹੜੀ ਮਿਹਨਤ ਇਸੇ ਤਰ੍ਹਾਂ ਬਰਕਰਾਰ ਰੱਖੋਗੇ ਔਰ ਅਗਾਂਹ ਵਧੋਗੇ, ਔਰ ਸਾਨੂੰ ਵੇਖਣ ਨੂੰ ਮਿਲੇਗਾ ਕਿ ਵੀਰਪਾਲ ਕੌਰ ਜਿਹੜੀ ਹੈ ਉਹ ਅੱਜ ਬੁਲੰਦੀਆਂ 'ਤੇ ਪਹੁੰਚ ਰਹੀ ਹੈ। ਬਹੁਤ ਬਹੁਤ ਸ਼ੁਕਰੀਆ ਸਟੂਡੀਓ ਜਾਣ ਲਈ। ਥੈਂਕ ਯੂ ਜੀ, ਧੰਨਵਾਦ ਦਰਸ਼ਕੋ, ਫਿਰ ਮਿਲਾਂਗੇ ਜੀ। ਹੱਥਾਂ ਨਾਲ ਕੱਪੜੇ ਧੋਣ ਤੇ ਕੁਝ ਡਿਟਰਜੈਂਟਸ ਦੀ ਵਰਤੋਂ ਦੇ ਬਾਅਦ ਤੁਹਾਨੂੰ ਸਕਿਨ ਰਫ ਮਹਿਸੂਸ ਹੁੰਦੀ ਹੋਵੇਗੀ। ਵੂਸ਼ ਡਿਟਰਜੈਂਟ ਟ੍ਰਾਈ ਕਰੋ। ਇਹ ਸਪੈਸ਼ਲ ਆਕਸੀ ਪਾਵਰ ਡਿਟਰਜੈਂਟ ਹਰ ਤਰ੍ਹਾਂ ਦੇ ਕੱਪੜੇ ਸਾਫ ਕਰੇ ਤੇ ਗਹਿਰੇ ਦਾਗ ਹਟਾਏ, ਅਤੇ ਤੁਹਾਨੂੰ ਹੱਥ ਲੱਗਣ ਸੌਫਟ ਸੌਫਟ ਜੈਂਟਲ ਅਤੇ ਕਿਫਾਇਤੀ ਡਿਟਰਜੈਂਟ ਦੇ ਲਈ ਲੈ ਆਓ ਵੂਸ਼ ਡਿਟਰਜੈਂਟ। ਬ੍ਰਾਂਡ ਪਾਵਰ ਤਾਂ ਕਿ ਤੁਸੀਂ ਖਰੀਦੋ ਬਿਹਤਰ। ਇਹ ਸਾਰੇ ਫਲ ਫੂਲ, ਵਾਹ ਕਮਾਲ ਹੈ ਭਾਈ, ਸਭ ਸ਼ੌਚਾਲਿਆ ਦਾ ਆਸ਼ੀਰਵਾਦ ਹੈ ਮਿਸਰਾ। ਸ਼ੌਚਾਲਿਆ? ਸ਼ੌਚਾਲਿਆ ਨਹੀਂ, ਸ਼ੌਚਾਲਿਆ ਉਹ ਵੀ ਦੋ ਗੱਡੋ ਵਾਲਾ। 7 साल पहले मैंने इनसे कह दिया था शौचालय नहीं तो शादी नहीं, और मैंने क्या जवाब दिया था? दो गड्ढों वाला नहीं तो शौचालय नहीं। दो गड्ढे क्यों? एक गड्ढा 5 साल में भर जाएगा शौच करते करते, उसके बाद लिवर को ऐसा घुमाओ और दूसरा गड्ढा खोल दो। अरे दूसरे की कैसरत, इसी को साफ करवा दो ना, टट्टी तो है। ये टट्टी नहीं है, ये सोना है। ची ची।
अरे ये गड्ढा भरने के बाद अगर एक साल बंद रहेगा तो यही छीछी सोना बन जाएगा।